सत श्री अकाल जी, तुसी जुड़े हो खबर चैनल दे नाल। फिरोजपुर तो अमृतसर रेलवे लाइन के चर्चे बड़े लंबे समय तो चल रहे हैं, जिदे करके मीडिया ने भी बहुत बार आवाज़ उठाई है कि यह रेलवे लाइन बननी चाहिए आ, जिसके करके अमृतसर तो लैके जो गुजरात तक जो है व्यापार वो वधेगा, क्योंकि हुण जे फिरोजपुर तो अमृतसर बाय रेल जाना होवे तां पहला जलंधर जाना पैंदा, उस तो बाद फिरोजपुर आना पैंदा, एक काफ़ी किलोमीटर का सफ़र जो घटेगा। फिरोजपुर तो रे जो है अमृतसर यानी पट्टी तक जरा रेलवे लाइन का सर्वे हो चुका, दो तीन थावां तो सर्वे पहला होया सी, हुण जरा सर्वे होया मल्ला वाला जरा कस्बा है फिरोजपुर शहर का, फिरोजपुर जिले का, उस कस्बे तो अगले पासे जरा है वो ट्रैक मुड़ के तो फिरोज कुछ है मल्ला वाला यानी जीरा हल्के का एरिया, कुछ है फिरोजपुर हल्के का एरिया, उस उन्होंने पिंडों विचों दी रेल लंघ के अगे तरन तारण जिले के जरा है पट्टी मोड़ जाके करियाले पिंड जाके ट्रैक रलना। हुण कुछ लोगों को इतराज़ है कि यह जो रेलवे ट्रैक वो नहीं बनना चाहिए, जो बनना चाहिए तो सानू साडा बनता हक मिले। हुण रौला कित्थे आ, कोई किसान तुसीं देख सकते हो किन्ने पिंडां दे किसान, तीन चार पिंडां दे किसान जिहड़े फिरोजपुर डिस्ट्रिक्ट नाल संबंधित ने साडे नाल खड़े ने। की नाम है जी तुहाडा ते पिंड किहड़ा? मेरा नाम रमिंदर सिंह है जी, पिंड कुतबदीन वाला जी। की दिक्कत आ हुण, हुण रेलवे ट्रैक तीन चार थावां तो सर्वे होया सी, मालम तो मुड़िया पहलां आरफ के विच दी हुंदा होया, फिर उस तो अगे होया, फिर उस तो अगे, हुण तुहाडे पिंडां विच ट्रैक जा रहा, कित्थे दिक्कत आ तुहानूं? दिक्कत है जी सानूं रेट ते दिक्कत है जी, जो साडा मार्केट का रेट है उहदे नालों भी सानूं घट दिता जा रहा जी। की मार्केट का रेट की चलता पाया ते तुहानूं सरकार की दे रही है? मार्केट का रेट चलता पाया जी तकरीबन 20 तो 25 लाख रुपए, सरकार दे नूं दे सानूं दे रही है जी 15 लाख रुपए। तुहाडा एरिया जिहड़ा दरिया दे विच वी काफ़ी आउंदा, सारा रेट यही है कि कुछ फर्क है दरिया दे? दरिया वाले एरिए का रेट इदों भी घट आ, 9.5-10 लाख रुपया दे रही जी। जिहड़ा रेलवे ट्रैक जा रहा है, मैं इत्थे भी दसना चाहूँगा, तुसीं इहनां दे मूँह सुणो कि रेलवे ट्रैक जिन्हां ने पास किया हो सकता इवें पास होंदे होण क्योंकि पहलां अंग्रेजां वेले दीआं बणीआं सीगीआं, रेलवे ट्रैक किस तरीके नाल पास होया? मान लो एक एकड़ चौरस तुहाडी जमीन आ, वह किहड़े पासों किधर नूं ट्रैक जांदा, तुहानूं दिक्कत कित्थे? दिक्कत सानूं इत्थे आ जी, एक गुठ दे विचों वड़दा ट्रैक जी, दूजी गुठ दे विचों निकल जांदा है, एक त्रिकोणी कोण उधरले बने रह जांदी, एक उधरले बने रह जांदी जी। जे साडा 4 किले का प्लाट है उहदे विचों एक किला आएगा जी, जिहड़ा हुण 1.5 किला उधर रह जाएगा जी, 1.5 किला उधर रह जाएगा। ਤੇ ਇਹ ਦੂਜੇ ਪਾਸੇ ਤੁਹਾਨੂੰ ਖੇਤੀ ਕਰਨੀ ਔਖੀ ਹੈ? ਦੂਜੇ ਪਾਸੇ ਜੀ ਨਾ ਸਾਨੂੰ ਲੰਘਣ ਵਾਸਤੇ ਥਾਂ ਜੀ, ਨਾ ਸਾਡੇ ਪਾਣੀ ਵਾਸਤੇ ਥਾਂ ਹੈ, ਦੂਜਾ ਪਾਸਾ ਸਾਡੇ ਤਾਂ ਬੰਜਰ ਹੀ ਹੋ ਜਾਣਾ, ਜ਼ਮੀਨ ਤਾਂ ਸਾਨੂੰ 1 ਕਿੱਲੇ ਦੇ ਮਾਪਜਾ ਮਿਲੂਗਾ, ਬਾਕੀ ਜਿਹੜੀ ਜ਼ਮੀਨ ਆ ਉਹ ਵੀ ਸਾਡੀ ਬੰਜਰ ਹੋ ਜਾਏਗੀ। ਬਿਲਕੁਲ, ਮੈਂ ਚਾਹਾਂਗਾ ਅਕਸ਼ੋਕ ਇੱਕ ਵਾਰ ਕਲੋਜ਼ ਕਰਿਓ, ਮੰਨ ਲਓ ਕਿ ਆਹ ਜਿਹੜੀ ਹੈਗੀ ਆ ਉਹ 1 ਏਕੜ ਜ਼ਮੀਨ ਆ, ਟਰੈਕ ਜਿਹੜਾ ਉਹ ਇਸ ਰਸਤੇ ਉਹ ਇੱਧਰ ਨੂੰ ਜਾ ਰਿਹਾ, ਤਾਂ ਕਿਸਾਨ ਦੀ ਜਿਹੜੀ ਅੱਧੀ ਜ਼ਮੀਨ ਇਸ ਪਾਸੇ ਰਹਿ ਜਾਂਦੀ ਆ, ਅੱਧੀ ਜ਼ਮੀਨ ਇਸ ਪਾਸੇ ਰਹਿੰਦੀ ਆ, ਇਹ ਕਿਸਾਨ ਇਸ ਕਰਕੇ ਪਰੇਸ਼ਾਨ ਹੋਣ, ਇਸ ਕਰਕੇ ਪਰੇਸ਼ਾਨੀ ਆ ਜੀ। ਤੁਸੀਂ ਕਿਹੜਾ ਪਿੰਡ ਆ, ਨਾਮ ਕੀ ਹੈ ਤੁਹਾਡਾ ਪਿੰਡ ਕਿਹੜਾ ਜੀ? ਨਾਮ ਬਜਿੱਤਰ ਸਿੰਘ ਜੀ, ਪਿੰਡ ਦੂਲਾ ਸਿੰਘ ਵਾਲਾ ਜੀ। ਹੁਣ ਰੇਲਵੇ ਟਰੈਕ ਤੋਂ ਤੁਹਾਨੂੰ ਵੀ ਪਰੇਸ਼ਾਨੀ ਹੋਊਗੀ, ਕਿਹੜੀਆਂ ਦਿੱਕਤਾਂ? ਬਹੁਤ ਜ਼ਿਆਦਾ ਆ ਜੀ, ਪਾਲੀ ਸਾਰੀ ਗੁੱਠੋਂ ਗੁੱਠ ਨੂੰ ਨਿਕਲਦੀ ਆ ਜੀ, 40-45 ਪਿੰਡ ਦਰਿਆ ਨਾਲ ਡੁੱਬਦੇ ਆ ਜੀ, ਸਾਨੂੰ ਬਹੁਤ ਇਹਦੇ ਤੋਂ ਖਤਰਾ ਆ ਜੀ। ਰੇਲਵੇ ਟਰੈਕ ਵੀ ਜ਼ਰੂਰੀ ਆ ਸਾਡੇ ਵਾਸਤੇ, ਤੁਹਾਡੇ ਉੱਥੇ ਸਟੇਸ਼ਨ ਬਣਨਗੇ, ਠੀਕ ਹੈ, ਇਹਦੇ ਨਾਲ ਵਪਾਰ ਵਧੂਗਾ ਤੁਹਾਡੇ, ਹੋ ਸਕਦਾ ਤੁਹਾਡੇ ਏਰੀਆ 'ਚ ਇੰਡਸਟਰੀ ਲੱਗ ਜੇ ਕੋਈ, ਹੈਗਾ ਤੁਹਾਨੂੰ ਹੁਣ ਦਿੱਕਤ ਕਿੱਥੇ ਆ? ਤੁਹਾਨੂੰ ਰੇਟ ਦੀ ਦਿੱਕਤ ਆ ਕਿ ਰੇਲਵੇ ਟਰੈਕ ਹੀ ਨਹੀਂ ਬਣ ਦੇਣਾ ਚਾਹੁੰਦੇ? ਸਾਨੂੰ ਜੀ ਰੇਲਵੇ ਟਰੈਕ ਦੀ ਵੀ ਦਿੱਕਤ ਆ, ਰੇਟ ਦੀ ਵੀ ਦਿੱਕਤ ਆ, ਰੇਟ ਸਾਨੂੰ ਬਹੁਤ ਘੱਟ ਮਿਲ ਰਿਹਾ ਜੀ, ਸਾਡੀ ਜੇ 4 ਕਿੱਲੇ ਪੈਲੀ ਆਉਂਦੀ ਆ ਤੇ ਕਿੱਲੇ ਦੇ ਸਾਨੂੰ ਪੈਸੇ ਮਿਲਦੇ, 3 ਕਿੱਲੇ ਸਾਡੀ ਬਰਬਾਦ ਹੋ ਰਹੀ ਆ ਜੀ। ਤੁਹਾਡੇ ਹਿਸਾਬ ਨਾਲ ਰੇਲਵੇ ਟਰੈਕ ਦੀ ਦਿੱਕਤ ਕੀ ਪਹਿਲਾਂ ਇਹ ਦੱਸੋ? ਰੇਲਵੇ ਟਰੈਕ ਦੀ ਗੁੱਠੋਂ ਗੁੱਠ ਨੂੰ ਨਿਕਲਦਾ ਜੀ, ਸਾਨੂੰ ਇਹ ਦਿੱਕਤ ਆ ਜੀ, ਇਹਦੀ ਇੱਕ ਗੁੱਠ ਉਧਰ ਰਹਿ ਜਾਂਦੀ, ਇੱਕ ਉਧਰ ਰਹਿ ਜਾਂਦੀ ਹੈ ਜੀ। ਦੂਜੇ ਪਾਸੇ ਤੁਸੀਂ ਖੇਤੀ ਨਹੀਂ ਕਰ ਸਕਦੇ? ਬਹੁਤ ਮੁਸ਼ਕਲ ਆ ਜੀ, ਸਾਨੂੰ ਰਸਤਾ ਨਹੀਂ ਮਿਲਣਾ, ਨੰਗਾ ਨਹੀਂ ਮਿਲਣਾ, ਸਾਡਾ ਪਾਣੀ ਨਹੀਂ ਲੰਘਣਾ ਉਧਰ ਦੀ ਜੀ। ਰੇਲਵੇ ਟਰੈਕ ਦੇ ਥੱਲੇ ਪਾਣੀ ਵੀ ਨਹੀਂ ਮਿਲੂਗਾ? ਨਹੀਂ ਮਿਲੂਗਾ ਜੀ, ਬਿਜਲੀ ਵੀ ਨਹੀਂ ਲੰਘਣ ਦੇਣੀ, ਫਾਟਕ ਤੋਂ ਜਾ ਕੇ ਆਉਣਾ ਪਊਗਾ। ਹਾਂਜੀ, ਰਸਤਾ ਫਾਟਕ ਤੋਂ ਜਾ ਕੇ ਨਾ, ਸਾਡੀ ਬਿਜਲੀ ਵੀ ਨਹੀਂ ਲੰਘਣ ਦੇਣੀ, ਮੋਟਰ ਵੀ ਦੂਜੇ ਪਾਸੇ ਨਹੀਂ ਲੰਘਣ ਦੇਣੀ ਇਹਨਾਂ ਜੀ। ਟਰੈਕ ਦੇ ਉੱਤੋਂ ਬਿਜਲੀ ਦੀ ਤਾਰ ਵੀ ਨਹੀਂ ਲੰਘਣ ਦਿੰਦੇ ਜੀ? ਬਿਲਕੁਲ ਨਹੀਂ ਲੰਘਣ ਦਿੰਦੇ। ਲੋਕਾਂ ਦੇ ਘਰ ਵੀ ਆਉਂਦੇ ਆ ਵਿੱਚ, ਕਿੰਨੇ ਕੁ ਦਿੱਕਤ ਆ? ਲੋਕਾਂ ਨੇ ਕੋਠੀਆਂ ਪਾਈਆਂ ਹੋਣੀਆਂ, ਜਿਹੜੇ ਵਸੇਬਾ ਉੱਥੇ ਉਹਨਾਂ ਦਾ ਹੋ ਰਿਹਾ, ਬੱਚੇ ਉਹਨਾਂ ਦੇ ਉੱਥੇ ਸਾਰੇ, ਆਪਦਾ ਪਰਿਵਾਰ ਰਹਿ ਰਿਹਾ, ਕੀ ਮੁਸ਼ਕਲ ਆ ਉਹਨਾਂ ਨੂੰ? ਦੇਖੋ ਜੀ, ਘਰ ਹੀ ਸਾਰੇ ਰੇਲਵੇ ਟਰੈਕ ਦੇ ਵਿੱਚ ਆ ਰਿਹਾ ਜੀ, ਸਾਰਾ ਕੁਝ ਦੁਬਾਰਾ ਬਣਾਉਣਾ ਪਊਗਾ, ਤੁਹਾਨੂੰ ਪਤਾ ਹੀ ਇੰਨੀ ਮਹਿੰਗਾਈ ਦੇ ਵਿੱਚ ਘਰ ਬਣਾਉਣਾ ਬਹੁਤ ਔਖਾ ਜੀ। ਬਾਕੀ ਜੇ ਇੱਕ ਗੋਠਾ ਆ ਰਹੀ ਘਰ ਦੀ, ਉਹਨਾਂ ਗੋਠੀ ਲੈਣੀ ਆ ਜੀ, ਬਾਕੀ ਘਰ ਛੱਡਣਾ ਪੈਣਾ ਜੀ, ਨਾ ਅੱਗੋਂ ਲੰਘਣ ਦਾ ਰਸਤਾ ਰਹਿਣਾ ਜੀ, ਨਾ ਆਉਣ ਦਾ ਨਾ ਜਾਣ ਦਾ ਜੀ, ਅਤੇ ਨਾ ਤਾਂ ਰੇਲਵੇ ਨੇ ਸਾਨੂੰ ਦੂਸਰੇ ਪਾੜੀ ਆਣ ਦੇਣਾ ਜੀ, ਸਾਨੂੰ ਤਾਂ ਫਾਟਕ ਦੇ ਕੋਲ ਦੀ ਲੰਘ ਕੇ ਆਪਣੇ ਘਰ ਆਉਣਾ ਪਿਆ ਕਰ ਰਹੇ ਹਾਂ। ਨਹੀਂ, ਜਿਹੜੇ ਘਰ ਵਿੱਚ ਆ ਰਹੇ ਆ ਉਸ ਘਰ ਦਾ ਜਿੰਨਾ ਏਰੀਆ ਆਉਂਦਾ ਉਨਾ ਹੀ ਉਹਨਾਂ ਲੈਣਾ ਹੈ, ਬਾਕੀ ਛੱਡ ਦੇਣਾ? ਬਾਕੀ ਛੱਡ ਦੇਣਾ ਜੀ, ਜਿੰਨਾ ਆਉਂਦਾ ਉਹੀ ਲੈਣਾ ਜੀ, ਬਾਕੀ ਨਹੀਂ ਲੈਣਾ ਰੇਲਵੇ ਨੇ। ਇਹ ਤਾਂ ਬਹੁਤ ਵੱਡਾ ਨੁਕਸਾਨ। ਹੋਰ ਤੁਹਾਨੂੰ ਰੇਟ ਦੀ ਵੱਲੋਂ ਕਿਹੜੀ ਦਿੱਕਤ ਸੀਗੀ? ਰੇਟ ਕਲੈਕਟਰ ਰੇਟ ਜਿਹੜਾ ਹੈਗਾ ਉਹ ਕਿੰਨਾ ਹੈ? ਮਾਰਕੀਟ ਰੇਟ ਕਿੰਨਾ ਹੈ? ਵਿਸਥਾਰ ਨਾਲ ਥੋੜ੍ਹਾ ਦੱਸੋ। ਸਾਨੂੰ ਗਵਰਨਮੈਂਟ ਕਲੈਕਟਰ ਰੇਟ ਤੋਂ 2 ਗੁਣਾ ਦੇ ਰਹੀ ਹੈ ਜੀ, ਅਤੇ 1 ਗੁਣਾ ਨਾਲ ਜਾੜਾ ਪੱਤਾ ਦੇ ਰਹੀ ਆ। ਸਾਡੇ ਮਾਰਕੀਟ ਰੇਟ ਹੈਗਾ ਜੀ 20 ਤੋਂ 25 ਲੱਖ ਰੁਪਏ, ਅਤੇ 25 ਲੱਖ ਰੁਪਏ ਸਰਕਾਰ ਸਾਨੂੰ ਉਹਦਾ 4 ਗੁਣਾ ਦੇਵੇ, ਫਿਰ ਸਾਡਾ ਗੁਜ਼ਾਰਾ ਹੁੰਦਾ ਜੀ, ਉਸ ਤਰ੍ਹਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ ਜੀ। ਹੋਰ ਕੀ ਦਿੱਕਤ ਆ? ਦਰਿਆ ਦੇ ਵਿੱਚ ਹੜ੍ਹ ਵੀ ਆਉਂਦੇ ਆ, ਹਰ ਸਾਲ ਹੜ੍ਹਾਂ ਦੇ ਸੀਜ਼ਨ 'ਚ ਬੜੀਆਂ ਮੁਸ਼ਕਲਾਂ ਆ ਜਾਂਦੀਆਂ, ਅਤੇ ਹੜ੍ਹਾਂ ਦੇ ਸੀਜ਼ਨ ਵਿੱਚ ਦੇ ਚੱਲਦੇ ਆ ਟਰੈਕ ਦਾ ਤੁਹਾਨੂੰ ਕੋਈ ਨੁਕਸਾਨ ਹੈ?
सानू बहुत नुकसान आ जी उन्हें उन्होंने मतलब कि पुल बना देने जी, पुल तो अगले बार फसल भी नहीं होनी, पुल तो पिछले फसल भी नहीं होनी, तो पुल ने जाम इना ला देना जी, हर सारा एरिया डुब जाऊगा जी, मल्ला वाले तक हड़ का प्रभावित होगा जी। तुम देखा होगा पिछले मतलब कि 2020 पानी आया से जी, इधर गिदरवंडी साइड से रेलवे ट्रैक के कि प्रभावित हो जी, सारा एरिया लागे लागे नुकसान हो गया जी, सारा एरिया डुब गया जी। हुण तुसीं किन्ने पिंडां दी आ जिहड़े पंचायत आ, किन्ने पिंडां दे लोक इकट्ठे होए हो, ते अगला स्टैप की है तुहाडा? साडे असीं जी 24 पिंडां दी पंचायत इकट्ठी होई आ, ते जे सरकार ने साडी गल नहीं सुनी फिर असीं जथेबंदियां सहारा लवांगे जी, धरने लवांगे, जो भी साडे तों करांगे, साडे पुरखां दी जमीन असीं एवें नहीं छड्डांगे जी। बिल्कुल सर, तां होर नौजवान भी ने, किवें की तुहानूं मुश्किलां ने, कोई तुहाडे नज़रिए दे नाल मुश्किल दा कोई हल हैगा? मुश्किल दा हल इह है जी, जे सानूं मुआवजा सही दिंदी आ गवर्नमेंट, असीं अपना विसेबा कर सकदे आ। रेलवे ट्रैक का चलो सानू कोई है नहीं गा, चलो किसी नू रोज़गार मिलेगा, दूसरा ये भी अपना जरा सफ़र आ जरा सफ़र भी घटेगा, पर सानू मुआवजा पूरा मिलना चाहिए वा, फिर अं रेलवे लाइन निकल देवे, नहीं तो अं रेलवे लाइन नहीं निकल देवे जो सानू मुआवजा पूरा ना मिले तो। बिल्कुल रेलवे लाइन नहीं निकल देंगे तो शायद घर आ रहा बच्चे कि किहो जिहा घर बनया, हुण आपां मौके ते तां नहीं खड़े कि किहो जिहा किन्ने एरिए च घर बनया? तो साडा अद्धे किले च घर आ, चारां कनालां च घर आ, घर ही जो ढह गया मुश्किल मुश्किल है। फिर घर के बिल्कुल बिचों लंघ रही है कि साइड तो लंघ रही? नहीं, सारा घर बच्चे ही आ रहा जी, उत्थे स्टेशन बनना कुतुबुद्दीन ने, घर को स्टेशन बना, स्टेशन बनना तो स्टेशन के एरिए सारा घर ही साडा, अद्धे चारा कनाल साडा घर, चारा कनाल चाचे का, किले च दोवें घर का घर। जिस तरीके अपना सरकार कहती है कि तुम कलैक्टर रेट से असं पैसे देंगे, तुहाडा घर बनया हुण जिहड़ी थां ते घर बनया उहदा कोई वखरा रेट दे रहे आ? कोई उन्हां दस्सिया नहीं जी, बस जमीन का दस्सिया भी अं 12-14 लाख देवे घर का, वह आते भी तुहानू मुआवजा दिता जाऊ, पर जे जिहड़े हिसाब नाल पहली का मुआवजा बहुत घट दे रहे तो घर का भी इन्ना उस हिसाब ने देना। चलो ये तो होगी सरकार की गल, जे तुहाडा घर ढहिंदा है तो आप घर तुहाडे की गल करते हैं, जमीन की बात करांगे, जिहड़ी घर वाली थां ते घर तुसीं किन्ना पैसा पालदे हो? ये तुसीं आप ही हिसाब ला लो भी हुण घर किन्ने च बनता जी। ਤੁਸੀਂ ਕਿੱਲੇ ਦਾ ਕੀ ਰੇਟ ਮੰਗ ਰਹੇ ਹੋ? ਕਿੱਲੇ ਦਾ ਅਸੀਂ ਮੰਗ ਰਹੇ ਹਾਂ ਜੀ 4x25 ਕਰਕੇ ਵੀ ਕਰੋੜ ਤੱਕ ਮਿਲ ਜਾਏ ਤਾਂ ਸਹੀ ਆ ਜੀ। ਜੇ ਤੁਹਾਡਾ ਘਰ ਵਿੱਚ ਆ ਫਿਰ ਤਾਂ ਹੋਰ ਜ਼ਿਆਦਾ ਹੋ ਗਿਆ, ਫਿਰ ਤਾਂ ਬਹੁਤ ਜ਼ਿਆਦਾ ਜੀ। ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ ਜੀ? ਮੁੰਡੇ ਕਰਨਗੇ ਜੀ। ਕਿੰਨੀ ਕੁ ਮੁਸ਼ਕਲ, ਹੋਰ ਕਿੰਨੀ ਕੁ ਮੁਸ਼ਕਲ ਕੋਈ ਸਾਡੇ ਨਾਲ ਗੱਲਬਾਤ ਕਰਨੀ ਹੈ, ਤੁਸੀਂ ਦੱਸ ਦਿਓ ਜੀ ਇਸ ਟਰੈਕ ਦੇ ਲੰਘਣ ਨਾਲ ਤੁਹਾਡੇ ਨਜ਼ਰੀਏ ਨਾਲ ਕਿੰਨੀ ਮੁਸ਼ਕਲ ਆ, ਕੋਈ ਹੱਲ ਹੈਗਾ ਹੋਰ ਵਿਚਲਾ ਹੱਲ? ਹੱਲ ਤਾਂ ਹੁਣ ਸਰਕਾਰ ਨੂੰ ਪਤਾ ਜੀ, ਸਰਕਾਰ ਨੂੰ ਫਾਇਦਾ ਇਸ ਚੀਜ਼ ਦਾ, ਬਾਕੀ ਸਾਡੀ ਜਿਹੜੀ ਜ਼ਮੀਨ ਆ ਮੇਰਾ ਆਪਣਾ ਆਪ ਘਰ ਆਉਂਦਾ ਵਿੱਚ, ਇੱਕ ਏਕੜ ਜ਼ਮੀਨ ਆਉਂਦੀ ਹੈ ਘਰ ਆ ਸਾਡਾ, ਇੱਕ ਏਕੜ ਦੇ ਵਿੱਚ 5 ਕਿੱਲੇ ਜ਼ਮੀਨ ਆ, 3 ਬ੍ਰਦਰ ਅਸੀਂ, 3 ਬ੍ਰਦਰਾਂ ਦੇ ਸਾਡੇ ਘਰ ਵਿੱਚ ਆਉਂਦੇ ਆ, ਸਾਡਾ ਬਹੁਤ ਨੁਕਸਾਨ ਹੋ ਰਿਹਾ। ਬਹੁਤ ਬਿਲਕੁਲ ਜੀ, ਹੋਰ ਸਰ ਹਾਂਜੀ ਤੁਸੀਂ ਦੁਬਾਰਾ ਕੁਛ ਕਹਿਣਾ ਚਾਹੁੰਦੇ ਹੋ? ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਪੰਜਾਬ ਸਰਕਾਰ ਰੇਲਵੇ ਨੂੰ ਨਾ ਇਹਨਾਂ ਨੇ 2011 ਦੇ ਵਿੱਚ ਐਗਰੀਮੈਂਟ ਕੀਤਾ ਸੀ, ਫ੍ਰੀ ਗਿਫਟ ਦੇ ਰਹੀ ਹੈ ਜੀ, ਅਤੇ ਫ੍ਰੀ ਗਿਫਟ ਦੇ ਵਿੱਚ ਹੁਣ ਸਾਨੂੰ ਸਾਰੇ ਜ਼ਿਮੀਂਦਾਰਾਂ ਨੂੰ ਫ੍ਰੀ ਦੇ ਵਿੱਚ ਰੇਲਵੇ ਨੂੰ ਪਰੋਸਿਆ ਜਾ ਰਿਹਾ। ਇਹਦੇ ਨਾਲ ਜੇ ਸਰਕਾਰ ਕੋਲ ਨਹੀਂ ਦਿੱਤਾ ਜਾਂਦਾ ਤਾਂ ਰੇਲਵੇ ਨੂੰ ਕਹਿ ਦੇ ਵੀ ਅਸੀਂ ਨਹੀਂ ਵੀ ਦੇ ਸਕਦੇ, ਜੇ ਸਾਨੂੰ ਮੁਆਵਜ਼ਾ ਨਹੀਂ ਦੇ ਸਕਦੀ ਸਾਨੂੰ ਕਹਿ ਦੇਣ ਵੀ, ਉਹਨਾਂ ਨੂੰ ਕਹਿ ਦੇ ਵੀ ਅਸੀਂ ਨਹੀਂ ਦੇ ਸਕਦੇ ਗਿਫਟ। ਹੁਣ ਸਰਕਾਰ ਨੇ ਤਾਂ ਕਹਿ ਤਾ ਵੀ ਹਾਂ ਵੀ ਤੁਹਾਨੂੰ ਅਸੀਂ ਫ੍ਰੀ ਦੇ ਵਿੱਚ ਜਿਹੜੀ ਜ਼ਮੀਨ ਆ ਉਹ ਗਿਫਟ ਦੇਵਾਂਗੇ, ਅਤੇ ਹੁਣ ਸਾਡੇ ਕੋਲੋਂ ਫ੍ਰੀ ਲੈ ਕੇ ਦੇਵੋਂਗੇ ਫਿਰ ਅਸੀਂ ਤਾਂ ਫਿਰ ਤੁਹਾਡਾ ਲਾਸਟ ਡਿਸੀਜਨ ਕੀ ਆ ਹੁਣ ਤੁਸੀਂ ਕਰੋਗੇ ਕੀ? ਲਾਸਟ ਡਿਸੀਜਨ ਤਾਂ ਇਹ ਆ ਵੀ ਸਾਡੀ ਜ਼ਮੀਨ ਆ, ਅਸੀਂ ਉਸੇ ਤੋਂ ਕਰਨਾ ਹੈ ਅਤੇ ਉਸੇ ਤੋਂ ਖਾਣਾ ਹੈ, ਜੇ ਸਾਡੇ ਕੋਲ ਉਹੀ ਲੈ ਜਾਣਗੇ ਤਾਂ ਫਿਰ ਸਾਡੇ ਕੋਲ ਮਰਨ ਵਾਲਾ ਕੰਮ ਹੀ ਆ, ਫਿਰ ਜਾਂ ਤਾਂ ਸਰਕਾਰ ਸਾਨੂੰ ਰੱਸੇ ਲੈ ਦੇ ਫਾਹੇ ਦੇ ਦੇਵੇ ਜਾਂ ਸਾਨੂੰ ਗੋਲੀ ਮਾਰ ਦੇ ਜੀ, ਇਹ ਤੋਂ ਵੱਧ ਤਾਂ ਹੋਰ ਹੋ ਹੀ ਕੋਈ ਸਕਦਾ ਨਹੀਂ। ਬਿਲਕੁਲ, ਤੁਸੀਂ ਸੁਣਿਆ ਕਿ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਉਂਦੀਆਂ, ਜਿਨ੍ਹਾਂ ਦੇ ਘਰ ਵਿੱਚ ਆਉਂਦੇ ਨੇ, ਅੱਕੇ ਪਏ ਨੇ ਕਿਉਂਕਿ ਸਰਕਾਰਾਂ ਸੁਣਦੀਆਂ ਨਹੀਂ, ਇਹ ਤਾਂ ਸਦੀਆਂ ਦੀ ਗੱਲ ਹੈ ਕਿ ਸਰਕਾਰਾਂ ਸੁਣਦੀਆਂ ਹੀ ਨਹੀਂ, ਪਰ ਹੁਣ ਕਿਸਾਨਾਂ ਨੂੰ ਜਾਗ ਗਏ ਨੇ, ਜਿਵੇਂ ਦਿੱਲੀ ਦੀਆਂ ਬਰੂਹਾਂ 'ਤੇ ਜਾ ਕੇ ਕਿਸਾਨਾਂ ਨੇ ਸਰਕਾਰਾਂ ਨੂੰ ਜਗਾਇਆ, ਉਵੇਂ ਕਿਸਾਨ ਸਾਰੇ ਜਾਗ ਗਏ ਨੇ, ਆਪਣਾ ਹੱਕ ਲੈਣਾ ਜਾਣਦੇ ਨੇ। ਇਹ ਸਰਵੇ ਕਰਨ ਤੋਂ ਪਹਿਲਾਂ ਬਿਲਕੁਲ ਇਹਨਾਂ ਲੋਕਾਂ ਦੀ ਜਿਹੜੀ ਸਹਿਮਤੀ ਲੈਣੀ ਬਣਦੀ ਸੀ, ਬੜੀ ਕਾਣੀ ਵੰਡ ਦੇ ਤਰੀਕੇ ਦੇ ਨਾਲ ਲਾਈਨ ਜਿਹੜੀ ਜਾਂਦੀ ਆ ਲੋਕਾਂ ਵਾਸਤੇ ਵਾਕਈ ਮੁਸ਼ਕਲ ਆ, ਕਿਉਂਕਿ ਅੱਧੀ ਜ਼ਮੀਨ ਉਹਨਾਂ ਦੀ ਟਰੈਕ ਦੇ ਉੱਧਰ ਰਹਿ ਜਾਂਦੀ ਆ, ਅੱਧੀ ਜ਼ਮੀਨ ਟਰੈਕ ਦੇ ਦੂਜੇ ਪਾਸੇ ਰਹਿ ਜਾਂਦੀ ਆ। ਹੁਣ ਦੇਖਣਾ ਹੋਊਗਾ ਕਿ ਇਹਨਾਂ ਕਿਸਾਨਾਂ ਦਾ ਖੂਨ ਨਿਚੋੜ ਕੇ ਪੰਜਾਬ ਸਰਕਾਰ, ਜਿਹੜੀ ਸਮੇਂ ਦੀ ਸਰਕਾਰ ਸੀ ਜਦੋਂ ਇਹ ਟਰੈਕ ਪਾਸ ਹੋਇਆ, ਇਹਨਾਂ ਕਿਸਾਨਾਂ ਦਾ ਜਿਹੜਾ ਖੂਨ ਨਿਚੋੜ ਕੇ ਕੇਂਦਰ ਸਰਕਾਰ ਨੂੰ ਗਿਫਟ ਦੇਣ ਜਾ ਰਹੀ ਆ, ਹੁਣ ਉਹ ਗਿਫਟ ਇਹਨਾਂ ਲੋਕਾਂ ਨੂੰ ਕਿੰਨਾ ਮਹਿੰਗਾ ਪੈਂਦਾ ਅਤੇ ਸਰਕਾਰ ਨੂੰ ਕਿੰਨਾ ਸਸਤਾ ਪੈਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਇਹਨਾਂ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਹੱਲ ਹੋਣੇ ਚਾਹੀਦੇ ਆ, ਨਹੀਂ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਦਾ ਰਾਹ ਫੜਾਂਗੇ।